ਪੰਜਾਬ ਵਿੱਚ ਜ਼ਿਲ੍ਹਾ ਕਪੂਰਥਲਾ ਤੋਂ ਭਾਜਪਾ ਆਗੂ ਉਮੇਸ਼ ਸ਼ਾਰਦਾ ਸਮੇਤ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨਾਲ ਇਕੱਠੇ ਹੋ ਕੇ ਏਮਸ ਹਸਪਤਾਲ ਦੀ ਮੰਗ ਕਰਦਿਆਂ ਕੇਂਦਰੀ ਸਿਹਤ ਮੰਤਰੀ ਹਰਸ਼ਵਰਧਨ ਦੇ ਨਾਮ ਡਿਪਟੀ ਕਮਿਸ਼ਨਰ ਕਪੂਰਥਲਾ ਡੀਪੀਐਸ ਖਰਬੰਦਾ ਨੂੰ ਮੰਗ ਪੱਤਰ ਦਿੱਤਾ। ਇਸ ਸਮੇਂ ਗੱਲ ਕਰਦਿਆਂ ਭਾਜਪਾ ਆਗੂ ਨੇ ਕਿਹਾ ਕਿ ਜੇਕਰ ਦੁਆਬੇ ਵਿੱਚ ਏਮਸ ਹਸਪਤਾਲ ਬਣਦਾ ਤਾਂ ਇਸ ਜ਼ਿਲ੍ਹੇ ਨਾਲ ਲੱਗਦੇ ਸ਼ਹਿਰਾਂ ਦੇ ਲੋਕਾਂ ਨੂੰ ਬਹੁਤ ਹੀ ਫਾਇਦਾ ਹੋਵੇਗਾ। ਇਲਾਜ ਲਈ ਲੋਕਾਂ ਨੂੰ ਦੂਰ ਦੇ ਹਸਪਤਾਲਾਂ ਵਿੱਚ ਧੱਕੇ ਨਹੀਂ ਖਾਣੇ ਪੈਣਗੇ। 550 ਸਾਲਾਂ ਦੇ ਉੱਤੇ ਪੰਜਾਬ ਨੂੰ ਦੂਸਰੀ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਜਿਹੜੀ ਆਫਰ ਕੀਤੀ ਆ, ਲੇਕਿਨ ਨਾਲ ਦੀ ਨਾਲ ਹੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਦੀ ਸਟੇਟਮੈਂਟ ਆਈ ਸੀ ਕਿ ਇਹ ਜਿਹੜੀ ਦੂਸਰੀ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸ ਮਿਲਣ ਜਾ ਰਹੀ ਹੈ ਪੰਜਾਬ ਨੂੰ, ਉਹ ਜਲੰਧਰ ਜਾਂ ਲੁਧਿਆਣੇ 'ਚ ਕਿਤੇ ਲਗਾਵਾਂਗੇ। ਸਾਡੀ ਇਹ ਮੰਗ ਆ ਕੇਂਦਰ ਸਰਕਾਰ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਕਿ ਇਹ 550 ਸਾਲਾਂ ਦੇ ਉੱਤੇ ਦਿੱਤੀ ਗਈ ਹੈ, ਔਰ ਇਸ ਲਈ ਕਿਉਂਕਿ 550 ਸਾਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਾ ਪਰਵ ਮਨਾਇਆ ਜਾ ਰਿਹਾ, ਜਨਮ ਸ਼ਤਾਬਦੀ ਦਾ ਪਰਵ ਮਨਾਇਆ ਜਾ ਰਿਹਾ, ਉਹ ਕਪੂਰਥਲਾ ਸੁਲਤਾਨਪੁਰ ਦੇ ਵਿੱਚ ਮਨਾਇਆ ਜਾ ਰਿਹਾ। ਇਹ ਏਮਸ ਜਿਹੜੀ ਆ ਇਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਹੀ ਸੁਲਤਾਨਪੁਰ ਦੇ ਨਜ਼ਦੀਕ ਕਪੂਰਥਲਾ ਦੇ ਨਜ਼ਦੀਕ ਹੀ ਹੋਣੀ ਚਾਹੀਦੀ ਹੈ। ਦੂਸਰੀ ਸਾਡੀ ਇਹ ਮੰਗ ਹੈ ਕਿ ਜਦੋਂ 2014 'ਚ ਪਹਿਲੀ ਪੰਜਾਬ ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਆਈ ਸੀ ਮੈਡੀਕਲ ਸਾਇੰਸਿਸ ਦੀ, ਤਾਂ ਉਸ ਵੇਲੇ ਵੀ ਮਾਂਗੜ ਸਾਹਿਬ ਡਿਪਟੀ ਕਮਿਸ਼ਨਰ ਕਪੂਰਥਲਾ ਸੀ, ਉਹਨਾਂ ਨੇ ਰਮੀਦੀ ਦੇ ਕੋਲ 300 ਕਿੱਲੇ ਦੇ ਕਰੀਬ ਜ਼ਮੀਨ ਦਾ ਇੱਕ ਪ੍ਰੋਜੈਕਟ ਰਿਪੋਰਟ ਬਣਾ ਕੇ ਪੰਜਾਬ ਸਰਕਾਰ ਨੂੰ ਆਪਣੇ ਤੌਰ 'ਤੇ ਦਿੱਤੀ ਸੀ, ਜਿਹਦਾ ਸਰਵੇ ਵੀ ਹੋਇਆ ਸੀ ਕਿ ਸਾਡੇ ਕੋਲ ਇਹ ਜਗ੍ਹਾ ਵੀ ਹੈ, ਹਾਈਵੇ ਦੇ ਉੱਤੇ ਹੈ, ਕਪੂਰਥਲਾ ਜ਼ਿਲ੍ਹਾ ਦੇ ਵਿੱਚ ਹੈ। ਦੂਸਰੀ ਮੰਗ ਸਾਡੀ ਇਹ ਸੀ ਕਿ ਕਪੂਰਥਲੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਐਡਵਾਂਸਡ ਮੈਡੀਕਲ ਫੈਸਿਲਿਟੀਜ਼ ਨਹੀਂ ਹੈਗੀਆਂ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਹੀ ਨਹੀਂ ਹੈਗੀਆਂ। ਕੋਈ ਵੀ ਐਮਰਜੈਂਸੀ ਆਉਂਦੀ ਕਿਸੇ ਵੀ ਪੇਸ਼ੈਂਟ ਨੂੰ ਜਲੰਧਰ ਜਾਂ ਲੁਧਿਆਣੇ ਦੌੜਨਾ ਪੈਂਦਾ, ਔਰ ਬਹੁਤ ਸਾਰੀਆਂ ਮਤਲਬ ਐਸੇ ਕੇਸਿਸ ਆਉਂਦੇ ਆ ਕਿ ਜਲੰਧਰ ਤੱਕ ਜਾਂ ਲੁਧਿਆਣੇ ਤੱਕ ਪਹੁੰਚਦੇ ਪੇਸ਼ੈਂਟਸ ਦੀ ਰਸਤੇ ਦੇ ਵਿੱਚ ਹੀ ਮ੍ਰਿਤੂ ਵੀ ਹੋ ਜਾਂਦੀ ਹੈ। ਇੱਕ ਨਹੀਂ, ਮਹੀਨੇ ਦੇ ਵਿੱਚ 5-7-10 ਐਸੇ ਕੇਸ ਕਪੂਰਥਲਾ ਜ਼ਿਲ੍ਹੇ ਦੇ ਵਿੱਚੋਂ ਵਾਪਰਦੇ ਆ। ਸਾਡੀ ਇਹ ਮੰਗ ਆ ਡੀ ਸੀ ਸਾਹਿਬ ਦੇ ਥਰੂ ਅਸੀਂ ਡਾਕਟਰ ਹਰਸ਼ਵਰਧਨ ਯੂਨੀਅਨ ਹੈਲਥ ਮਿਨਿਸਟਰ ਨੂੰ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਔਰ ਪੰਜਾਬ ਦੇ ਗਵਰਨਰ ਨੂੰ ਇਹ ਵੀ ਪੀ ਸਿੰਘ ਬਿਧਨੌਰ ਜੀ ਨੂੰ ਇਹ ਮੰਗ ਪੱਤਰ ਭੇਜਿਆ ਕਿ ਜਿਹੜੀ 2014 ਦੇ ਵਿੱਚ ਪ੍ਰੋਜੈਕਟ ਰਿਪੋਰਟ ਬਣਾਈ ਗਈ ਸੀ ਡਿਪਟੀ ਕਮਿਸ਼ਨਰ ਸਾਹਿਬਾਨ ਵੱਲੋਂ, ਉਹ ਉਹਦੇ 'ਤੇ ਇੰਪਲੀਮੈਂਟ ਕੀਤਾ ਜਾਵੇ, ਅਮਲ ਕੀਤਾ ਜਾਵੇ। ਕਪੂਰਥਲੇ ਜ਼ਿਲ੍ਹੇ ਦੇ ਹਦੂਦ ਦੇ ਵਿੱਚ ਹੀ ਇਹ ਜਿਹੜੀ ਢਿਲਵਾਂ ਦੇ ਨੇੜੇ ਨਜ਼ਦੀਕ ਹਾਈਵੇ ਦੇ ਉੱਤੇ ਜ਼ਮੀਨ ਪਈ ਆ, ਉਹਦੇ ਉੱਤੇ ਹੀ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਦਾ ਸਥਾਪਨਾ ਕੀਤੀ ਜਾਵੇ।